अल्कोहल कंजम्पशन इज इंजूरियस टू हेल्थ. शराब पीना सेहत के लिए हानिकारक है. सीट ते ओ बीबो पुआ होंदी यारो हुल्ल स्पीड दे ओ बीबो पुआ होंदी यारो हुल्ल स्पीड दे यारो हुल्ल स्पीड दे. एक आ शब्द मखा सौ दे जी हाल तक तेन ये नहीं पता 20 साल हो गए ब्याह के मैनू सौंदा कि नहीं सौंदा सब सौंदा मैनू निकम्मे अकल दी रहनी है बोला नहीं मैं आए हाए तू तो सुई कुत्ती मांगू मगर पै गया मेरे हूं पता मैनू चुप पै जा हूं कंजरां दा कलेश इकट्ठा कीता होया मेरी तो जून खराब हो गई पप्पू बेबे ओ की हो गया मेरा साला गा पाई जाना बे लोको रोको बे बे पुत्तू
मैं तेनू फाहे लगदा नहीं देख सकती। ओ बुढ़िए तू तां उई वैन पाउन लग गई, ओ तां गुलजारी का कट्टा खूह च डिग पिया, ओनू कढ़न जाना। बे मरे बोला टब्बर, छत्रा नहीं घट है तेनू, हाले मलंग सौण नहीं देंदे, कोई इधर जा आंदा कोई उधर जा आंदा, कोई काम नहीं धंधा नहीं इहनां नूं। बे पै जा साला कमला टोला। मखा उठ खड़ा, मैं रोटी लाउनी आ। ला ला रोटी, मैं तवे ते पिया, जिदन दी आई है घर च जागना दूर सोना भी दुब्बर होया पिया, नकम्मी जी ना होवे तां। ला ला रोटी। शुक्र है रब दा कंजर उठा ता सही। जी ता करदा जहरी दे दा इनू, ना मार दिया ना मेरे मगरों ने दिया, कल्ले नहीं किसे थां दी ना होवे कुत्ती तीवी। ਕਹਿੰਦੀ ਕਿ ਨਹੀਂ ਸੌਣ ਵੀ ਨਹੀਂ ਦਿੰਦੀ, ਪੱਜਣ ਜਾਂ ਕੰਮ ਕਰ ਆਪਣਾ। ਹਾਏ ਨਾ ਆਪ ਕੰਮ ਦੀ ਨਾ ਸਾਲੀ ਲਾਦ ਕੰਮ ਦੀ, ਕਿੱਥੋਂ ਦਰਦ ਲੱਗੀ ਹੈ ਮੇਰੇ, ਹੁਣ ਹਾਕ ਮਾਰ ਕੇ ਦਿਖਾਈ ਮੈਨੂੰ। ਓ ਬੀਬੋ ਭੂਆ ਆਉਂਦੀ ਯਾਰ ਫੁੱਲ ਸਪੀਡ ਤੇ, ਓ ਬੀਬੋ ਭੂਆ ਆਉਂਦੀ ਯਾਰ ਫੁੱਲ ਸਪੀਡ ਤੇ। ਓਏ ਆ ਵੀ ਟੋਚਨਾ, ਉਹ ਦਾਰੂ ਛੱਡੀ ਹੈ ਕਿ ਨਹੀਂ? ਹਾਂਜੀ ਹਾਂ ਉਹ ਤਾਂ ਛੱਡਤੀ, ਆ ਨਾਲੇ ਥੋਡਾ ਕਹਿਣਾ ਮੋੜ ਕੇ ਮਰਨਾ ਸੀ, ਜਮਾਂ ਛੱਡਤੀ ਜੀ। ਕਿਉਂ ਕੁੱਦਿਆ? ਹਾਂਜੀ ਹਾਂ ਜਮਾਂ ਹੀ ਛੱਡਤੀ। ਓ ਵੈਰੀ ਗੁੱਡ, ਪਰ ਯਾਰ ਯਕੀਨ ਜਾਂ ਨਹੀਂ ਆਉਂਦਾ ਵੀ ਜਮੀ ਛੱਡਤੀ ਜਾਂ ਕਿਤੇ ਕਿਤੇ ਲਾ ਲੈਣਾ। ਬਸ ਛੱਡਿਓ ਸਮਝੋ ਚੱਡਾ ਸਾਹਿਬ, ਮੈਂ ਆਪ ਨਹੀਂ ਪੀਂਦਾ, ਸਹੁੰ ਲੱਗੇ ਵੱਡੇ ਮਹਾਰਾਜ ਦੀ, ਜੇ ਕੋਈ ਬਾਲਾ ਕਹੇ ਬਾਲਾ ਜ਼ਿਆਦਾ ਕਹੇ ਬਾਲਾ ਧੱਕਾ ਲਾਵੇ ਬਾਲਾ ਜ਼ੋਰ ਚ ਲਾਵੇ ਫੇਰ ਥੋੜ੍ਹੀ ਘਾਣੀ ਲਾ ਲੈਣਾ। ਹਾਂਜੀ ਹਾਂ ਕਈ ਵਾਰੀ ਜ਼ੋਰ ਲਾਉਣ ਤੇ ਆਧੀਆ ਕੋ ਲਾ ਲੈਂਦਾ ਜੀ। ਅੱਛਾ ਜ਼ੋਰ ਲਾਉਣ ਤੇ ਲਾ ਲੈਣਾ, ਤੇ ਇਹ ਬੰਦਾ ਕੌਣ ਹੈ? ਡਾਕਟਰ ਸਾਹਿਬ ਇਹ ਆ ਘੁੱਦਾ। ਘੁੱਦਾ ਇਹ ਕੌਣ ਆ ਬਾਈ? ਇਹੀ ਤਾਂ ਰੱਖਿਆ ਜ਼ੋਰ ਲਾਉਣ ਤੇ। ਬੇ ਖੜ ਜਾ ਕੰਜਰਾ, ਰੱਖੇ ਨੂੰ ਉਰੇ, ਮੇਰੇ ਪਿਓ ਦਾ ਸਾਲਾ ਰੱਖੇ ਨੂੰ ਇੱਥੇ। ਓਏ ਪੀਣਾ ਕਾਹਨੂੰ ਆ ਮੈਂ ਤਾਂ ਸੁੰਘਦਾ ਸੀ। ਸੁੰਘਣ ਦੇ ਬਹਾਨੇ ਕੱਲ ਤੂੰ ਚਾਰ ਪੈਗ ਲਾ ਗਿਆ ਸੀ, ਚਾਰ ਪੈਗ, ਜੇ ਸੁੰਘਣੀ ਤਾਂ ਉਧਰ ਜਾ। ਆ ਪਈ ਹੈ ਤੇਰੀ ਦਾਰੂ, ਮੇਰਾ ਨਿੰਬੂ ਪਾਣੀ ਨਾ ਪੀਜੀ ਹੁਣ। ਆ ਪੀ ਲਿਆ ਲੈ, ਕਰਲਾ ਕੀ ਕਰੇਗਾ, ਪੀ ਗਈ ਨਾ, ਮੈਂ ਤੈਨੂੰ ਆਖਿਆ ਨਾ ਪੀਵੀ, ਸਾਲੀ ਮੇਰੀ ਤਾਂ ਕਿਸਮਤ ਹੀ ਮਾੜੀ ਆ, ਪਹਿਲਾਂ ਦਾਰੂ ਲੱਭੀ ਉਹ ਨਹੀਂ ਮਿਲੀ, ਫਿਰ ਕਹਿੰਦੇ ਵੀ ਦਾਰੂ 'ਚ ਵੀ ਜ਼ਹਿਰ ਹੀ ਹੁੰਦੀ ਆ, ਮੈਂ ਕਿਹਾ ਚੱਲ ਸਿੱਧੀ ਜ਼ਹਿਰ ਹੀ ਪੀ ਲੈਂਦੇ ਹਾਂ, ਹੁਣ ਉਹ ਵੀ ਚੱਕ ਕੇ ਤੂੰ ਪੀ ਗਈ। ਹੈਂ ਇਹਨੂੰ ਕੀ ਹੋ ਗਿਆ, ਇਹ ਤਾਂ ਵੀ ਹੋ ਗਈ ਚਿੱਤ, ਚੱਲ ਵੀ ਚੱਕ ਤੂੰ, ਹੁਣ ਤੂੰ ਤਾਂ ਲਾ ਪੈ। ਨਾਲੇ ਮੈਂ ਕਹਿੰਦੀ ਹਾਂ ਬੇ ਕੰਜਰੋ ਦਾਰੂ ਮਾੜੀ ਹੁੰਦੀ ਆ, ਇਹਨੂੰ ਨਾ ਪਿਆ ਕਰੋ, ਮਰ ਪੜੇ ਜੇ ਨਹੀਂ ਹਟਦਾ ਮਰ। ਹਾਏ ਹਾਏ ਮੈਨੂੰ ਦੋ ਦੋ ਦਿਨੇ ਨੇ, ਇਹ ਨਿੰਬੂ ਵਾਲਾ ਪਾਣੀ ਕਾਹਨੂੰ ਤੀ, ਇਹ ਤਾਂ ਦਾਰੂ ਤੀ ਦਾਰੂ। ਬੀਬੋ ਭੂਆ ਆਉਂਦੀ ਯਾਰ ਫੁੱਲ ਸਪੀਡ ਤੇ, ਓ ਬੀਬੋ ਭੂਆ ਆਉਂਦੀ ਯਾਰ ਫੁੱਲ ਸਪੀਡ ਤੇ। ਆ ਪੂਜੀ ਜੀ ਤੁਹਾਡੀ ਜੁੱਤੀ ਬੜੀ ਸੋਹਣੀ ਹੈ, ਕਿੱਥੋਂ ਚੱਕੀ ਹੈ? ਚੱਕੀ ਨਹੀਂ ਵੇ, ਕੱਲ ਹੀ ਲਈ ਹੈ, ਹਜੇ ਪੂਰੇ 17 ਦੀ ਵੀਰੇ ਨੇ ਦਵਾਈ ਹੈ, ਹੋਰ ਕੀ ਕੀ ਸੋਹਣਾ ਲੱਗਦਾ ਮੇਰਾ। ਪੂਜੀ ਜੀ ਆ ਤੁਹਾਡਾ ਸੂਟ ਬੜਾ ਸੋਹਣਾ, ਕਿੱਥੋਂ ਲਿਆਂਦਾ ਇਹ? ਮੇਰਾ ਵੀਰਾ ਕਹਿੰਦਾ ਤੈਨੂੰ ਨਾ ਵੇਖਣ ਨਾਲੇ ਭਾਈ ਨੇ ਆਣਾ, ਮੰਗ ਕੇ ਪਾਇਆ ਗਵਾਂਢੀਆਂ ਤੋਂ। ਪੂਜੀ ਭਾਈ ਨੇ? ਭਾਈ ਤਾਂ ਕੁਲਫੀਆਂ ਵਾਲਾ ਹੁੰਦਾ।
नहीं नहीं मेरा वीरा कहता वेखन वाला भी पाई होंदा जिदा के तू ਉੱਚੀ ਜੀ ਫਿਰ ਮੈਨੂੰ ਐਂ ਦੱਸੋ ਮੈਂ ਤੁਹਾਨੂੰ ਕਿੰਨਾ ਕੁ ਪਸੰਦ ਆ ਤੂੰ ਤਾਂ ਮੈਨੂੰ ਬੜਾ ਪਸੰਦ ਆ ਮੇਰਾ ਵੀਰਾ ਕਹਿੰਦਾ ਪਤੀ ਨਾ ਪਰਮੇਸ਼ਵਰ ਹੁੰਦਾ ਸ਼ਕਲ ਤਾਂ ਕੀ ਹੈ ਉਹ ਭਾਵੇਂ ਬਾਂਦਰ ਵਰਗੀ ਕਿਉਂ ਨਾ ਹੋਵੇ ਪੁੱਛੀ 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 ਆ ਗਿਆ ਗਿਆ ਆ ਤੇਰੀ ਆਜਾ ਕਿੱਥੇ ਮਰ ਗਈ ਰੋਟੀ ਲਿਆ ਪਰ ਲੈ ਮੈਂ ਜਾਣੀ ਆ ਇੱਥੇ ਬਹਿ ਜੀ ਕੱਲਾ ਚੌੜਾ ਹੋ ਕੇ ਓ ਜਾ ਜਾ ਭਾਗ ਜਾ ਭਾਗ ਜਾ ਕਹਿਣਾ ਕ ਬਹਿ ਜਾ ਕਹਿਣਾ ਇਹ ਆ ਬੈਠੀਆਂ ਆਏ ਜਾ ਭਾਗ ਜਾ ਭਾਗ ਜਾ ਮੈਂ ਤੈਥੋਂ ਕੀ ਲੈਣਾ ਸਾਲੀ ਗੰਦੇ ਖਾਨਦਾਨ ਦੀ ਇਹ ਜੱਦੇ ਦੀ ਆਈ ਐ ਘਰ ਦਾ ਮੂੰਹ ਦੂਜੇ ਪਾਸੇ ਕਰਤਾ ਸਾਲੀ ਕੁਲੈਣੀ ਵੇ ਤੁਹਾਡੇ ਹੈ ਕੀ ਸੀ ਨੰਗਾਂ ਦੇ ਸਾਰਾ ਘਰ ਥੋੜਾ ਮੇਰੇ ਪੇਕਿਆਂ ਨੇ ਭਰਤਾ ਓਏ ਓਹੋ ਉਹ ਗੁਰਦੁਆਰੇ ਲੰਗਰ ਖਾਣ ਵਾਲੇ ਮੇਰਾ ਘਰ ਭਰ ਗਏ ਸਾਲੇ ਲੰਗਾੜੇ ਬਹਿ ਜਾ ਟਿਕ ਕੇ ਕਸੌਣ ਨਾ ਖਾਲੀ ਓ ਬੇਬੇ ਨਾਲੇ ਬਾਪੂ ਮੈਨੂੰ ਐਂ ਦੱਸੋ ਵੀ ਗੱਲ ਕੀ ਹੋਈ ਬੇ ਗੱਲ ਕੀ ਹੋਣੀ ਤੀ ਆਹ ਰੋਜ਼ ਕੰਜਰ ਰੱਜ ਕੇ ਸ਼ਰਾਬ ਪੀਂਦਾ ਹੈ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਕੰਜਰਾਂ ਦੇ ਕਦੇ ਨਹੀਂ ਆਉਂਦੀ ਸੀ ਉਹ ਬਾਪੂ ਉਹ ਬਾਪੂ ਤੂੰ ਵਿਆਹ ਕਰਾਉਣ ਤੋਂ ਪਹਿਲਾਂ ਮੇਰੇ ਨਾਨਕੇ ਨੂੰ ਦੱਸਣਾ ਸੀ ਬਈ ਤੂੰ ਸ਼ਰਾਬ ਹੀ ਪੀਣਾ ਉਹ ਸਾਲਿਆ ਤੇਰੇ ਨਾਨਕੇ ਨੇ ਦੱਸੇ ਕਿ ਉਹਨਾਂ ਦੀ ਕੁੜੀ ਖੂਨ ਪੀਂਦੀ ਆ ਨਿਕਲੋ ਇੱਥੇ ਦੋ ਮਾਰੂ ਟੂਏ ਤੇ ਖਬਰਦਾਰ ਬੁੜਿਆ ਜੇ ਮੇਰੀ ਬੇਬੇ ਨੂੰ ਕੁਝ ਆਵਾ ਤਾਵਾ ਬੋਲਿਆ ਚੱਲ ਤੂੰ ਵੀ ਇਹਦੇ ਨਾਲ ਜਿੱਦਾਂ ਦੀ ਕੋਕੋ ਇਹੋ ਜਿਹੇ ਬੱਚੇ ਭੱਜੋ ਇੱਥੇ ਆਈ ਖਬਰਦਾਰ ਹੋ ਜੀ ਜੇ ਮੇਰੇ ਮੁੰਡੇ ਦੇ ਹੱਥ ਚੱਕੇ ਤਾਂ ਮੈਨੂੰ ਪਤਾ ਲੱਗਿਆ ਲੈ ਹੁਣ ਹੁਣ ਮਾਰ ਕੇ ਦਿਖਾ ਕੀ ਕਰਨਾ ਮਾਰਤਾ ਮੇਰੇ ਕੋਲ ਮਾਰੀ ਜਾਣਾ ਆਈਦੇ ਮਾਰ ਹਾਂ ਮਾਰ ਕਰ ਲੈ ਕੀ ਕਰੇਂਗੀ ਕਰਨਾ ਕੀ ਆ ਹੁਣ ਕਹੂ ਤਾਂ ਨਹੀਂ ਵੀ ਕੱਲੀ ਬੁੜੇ ਨੇ ਬੁੜੀ ਕੁੱਟੀ ਜਾਓ ਭੱਜ ਸਾਰੇ ਦੋ ਮਾਰੂ ਮੈਂ ਨਿਕਲ ਜਾ ਸਾ ਵੇ ਜਾਣਿਆ ਹੁਣ ਬੜਾ ਭੌਂਕਦਾ ਕੁੱਤਾ ਤੂੰ ਭਾਗ ਜਾ ਗੁੱਤਨੀ ਨੂੰ ਬਟਾ ਦੇ ਦੂੰ ਸਾਲੀ ਕੁੱਤੀ ਤੀਵੀ ਸਾਲੀਏ ਤੇਰੀ ਵਰਗੀ ਨੇ ਘਰ ਪੱਟ ਕੇ ਰੱਖਤਾ ਮੇਰਾ ਹੱਸਦਾ ਵੱਸਦਾ ਘਰ ਕੁੱਤਾ ਤੂੰ ਕੁੱਤਾ ਤੇਰੀ ਮਾਂ ਨਾ ਕੁੱਤੀ ਤੇਰੀ ਮਾਂ ਕੁੱਤਾ ਤੇਰੇ ਮਾਮਾ ਮਾਮੀ ਕੁੱਤੇ ਤੇਰੇ ਗਵਾਂਢੀ ਭੈਣ ਦੇ ਖਸਮ ਬਾਏ ਖਾਏਂਗੀ ਐਵੇਂ ਉਹਦੀ ਦਾਰੂ ਪੀ ਜਾ ਤੇਰੇ ਦੋ ਚਪੜੇ ਹੋਰ ਮਾਰੂ ਚੱਲ ਚੱਲ ਲੈ ਜਾ ਲੈ ਜਾ ਛੱਡ ਦੇ ਮੈਂ ਤਾਂ ਐ ਦੇਖ ਦੀ ਵੱਡੇ ਸਾਹਿਬ ਨੂੰ ਆ ਠੇਗਣਾ ਤੇਰੇ ਨਾਲ ਰਲ ਗਿਆ ਆ ਜਾ ਆ ਜਾ ਤੈਨੂੰ ਮੈਲ ਨਾ ਤੇ ਸੜੀ ਆਮਾ ਲੈ ਜਾ ਲੈ ਜਾ ਬੰਦਰਾ ਜੇ ਨੂੰ ਦਾਰੂ ਦਾਰੂ ਲਾਈ ਆ ਪੈਸੇ ਲੈਣ ਵੇਲੇ ਬਾਪੂ ਹੁਣ ਸਾਲਾ ਬੇਬੇ ਦੱਸ ਗਈ ਤੈਨੂੰ ਭੱਜ ਇੱਥੇ ਦੇਖ ਕੱਲਿਓ ਬੈਠਿਆ ਆ ਆ ਹੋ ਥੱਲੇ ਆ ਚੱਕ ਚੱਕ ਦਾ ਓਏ ਟੋਸ਼ਨਾ ਓਏ ਕੀ ਕਹਿੰਦੀ ਆ ਉਹ ਕੁੱਦਿਆ ਉਹਦਾ ਥੱਪੜ ਦਿਖਾਉਂਦੀ ਆ ਇਹ ਐਂ ਕਰਕੇ ਥੱਪੜ ਨਹੀਂ ਇਹ ਤਾਂ ਕੁੜੀਆਂ ਦੇ ਕੋਟ ਵਾਟ ਹੁੰਦੇ ਆ ਪੰਜ ਵਜੇ ਦਾ ਟਾਈਮ ਦੇ ਰਹੀ ਆ ਪੰਜ ਵਜੇ ਦਾ ਪੰਜ ਵਜੇ ਮੈਂ ਨਹੀਂ ਜਾਂਦਾ ਪੰਜ ਵਜੇ ਮੈਂ ਤਾਂ ਹੁਣੇ ਜਾਊਂ ਐਂ ਕਰ ਕੁੱਦਿਆ ਤਾਂ ਚੱਕ ਥੋੜਾ ਜਿਹਾ ਲੈ ਚੱਕ ਤਾ ਥੋੜਾ ਹੋਰ ਤਾਂ ਚੱਕ ਹੋਰ ਕੀ ਸਾਲਿਆ ਤੈਨੂੰ ਖੰਭੇ ਤੇ ਬਿਠਾ ਦਾਂ ਇਹ ਥੋੜਾ ਜਿਹਾ ਹੋਰ ਤਾਂ ਥੋੜਾ ਹੋਰ ਤਾਂ ਚੱਕ ਥੋੜਾ ਜਿਹਾ ਹੋਰ ਤਾਂ ਹੋਰ ਚੱਕਾਂ ਹੋਰ ਚੱਕਾਂ ਇਹ ਥੋੜਾ ਜਿਹਾ ਲੈ ਲੈ ਸਾਲਿਆ ਮਰ ਉਹ ਤੇਰੀ ਭੈਣ ਦੀ ਭੱਜ ਲੋ ਓਏ ਚੰਦਰਾ ਸੜਿਆ ਹਾਂ ਜਿਆ ਪੁੱਛੀ ਗੱਲ ਤਾਂ ਛੇਤੀ ਭੱਜ ਜਾ ਵੀਰਾ ਝੂਟ ਕੇ ਹਾਂ ਉਹ ਆ ਗਿਆ ਵੀਰਾ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਆ ਪੁੱਛੀ ਮੈਂ ਕਿਤੇ ਨਾਲ ਗੱਲਾਂ ਕਰਨੀ ਤੂੰ ਵੀ ਵੀਰਾ
ਹਿੱਲਿਆ ਹੋਇਆ ਛੇਤੀ ਰੋਟੀ ਬਣਾ ਦੇ ਮੈਂ ਦੁਕਾਨ ਤੇ ਜਾਣਾ ਆਹ ਕਿਹੜਾ ਹੋਏ ਸਾਲਾ ਚੋਰ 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 ਮਾਰੋ ਸਾਲੇ ਦੇ ਮਾਰੋ ਭੱਜ ਗਿਆ ਭੱਜ ਗਿਆ ਫੜੋ ਫੜੋ ਭੱਜ ਗਿਆ ਹਾਏ ਓਏ ਹੌਲੀ ਓਏ ਓਏ ਮਾਰਤਾ ਓਏ ਆਏ ਚੱਲ ਬਈ ਤੁਰਨ ਜੋਗਾ ਛੱਡਿਆ ਵੀ ਆ ਹਾਂਜੀ ਕੀ ਤਕਲੀਫ ਹੈ ਡਾਕਟਰ ਸਾਹਿਬ ਆ ਮੇਰਾ ਦੋਸਤ ਆ ਟੋਚਨ ਫਿਰ ਇਹਦੇ ਚ ਕੀ ਵੱਡੀ ਗੱਲ ਹੈ ਕਿਸੇ ਦਾ ਕੋਈ ਨਾ ਕੋਈ ਤਾਂ ਦੋਸਤ ਹੁੰਦਾ ਹੀ ਹੈ ਹਾਂਜੀ ਹਾਂ ਆਇਓ ਮੈਂ ਕਹਿ ਰਿਹਾ ਸੀ ਤਕਲੀਫ ਤੈਨੂੰ ਹੈ ਜਾਂ ਇਹਨੂੰ ਹੈ ਇਹਨੂੰ ਹੈ ਜੀ ਕਿਉਂ ਇਹਦਾ ਮੌਣ ਵਰਤ ਰੱਖਿਆ ਇਹ ਬੋਲਦਾ ਹੀ ਨਹੀਂ ਆ ਮਾੜੀ ਜੀ ਥੋੜੀ ਸੰਗ ਮੰਨਦਾ ਜੀ ਕਿਉਂ ਮੈਂ ਜੇਠ ਲੱਗਦਾ ਇਹਦਾ ਕਾਕਾ ਖੁੱਲ੍ਹ ਕੇ ਦੱਸ ਨਾ ਡਾਕਟਰ ਸਾਹਿਬ ਉਹ ਮੇਰਾ ਨਾ ਵਿਆਹ ਧਰਿਆ ਹੋਇਆ ਮੇਰੀ ਬੇਬੇ ਕਹਿੰਦੀ ਘੱਟ ਬੋਲਿਆ ਕਰ ਉਹ ਬਿਲਕੁਲ ਗਲਤ ਓਏ ਹੁਣ ਤਾਂ ਸਗੋਂ ਜ਼ਿਆਦਾ ਬੋਲਿਆ ਕਰ ਓਏ ਵਿਆਹ ਤੋਂ ਬਾਅਦ ਤਾਂ ਤੈਨੂੰ ਕਾਕਾ ਬੋਲਣ ਦਾ ਟਾਈਮ ਹੀ ਨਹੀਂ ਮਿਲਣਾ ਨਾ ਡਾਕਟਰ ਸਾਹਿਬ ਹਾਂ ਤੁਸੀਂ ਵੀ ਨਾ ਮਜ਼ਾਕ ਹੀ ਹੋ ਮੈਂ ਤੇਰਾ ਨਾ ਡਾਕਟਰ ਸਾਹਿਬ ਮੈਨੂੰ ਪਤਾ ਲੱਗਿਆ ਵੀ ਤੁਸੀਂ ਸ਼ਰਾਬ ਚੜਾ ਦਿੰਦੇ ਹੋ ਹਾਂ ਬਿਲਕੁਲ ਤੁਹਾਡੇ ਤੋਂ ਪਹਿਲਾਂ 150 ਬੰਦੇ ਦੀ ਛਡਾਤੀ ਹੈ ਦਾਰੂ 1000 ਫੀਸ ਹੈ ਮੇਰੀ ਦਾਰੂ ਤਾਂ ਚੁਟਕੀਆਂ 'ਚ ਛਡਾ ਦੂੰ ਹਾਂ ਇਹ ਆ ਲਓ ਡਾਕਟਰ ਸਾਹਿਬ 1000 ਰੁਪਈਆ ਮੇਰੀ ਸਦਰ ਥਾਣੇ ਵਾਲਿਆਂ ਨੇ ਫੜ ਲਈ ਦਾਰੂ 25 ਬੋਤਲਾਂ ਛਡਾ ਦੋਗੇ ਉਹ ਕੁੱਦਿਆ ਇਹ ਤਾਂ ਥਾਣੇ ਦਾ ਨਾਂ ਸੁਣ ਕੇ ਮਰ ਗਿਆ ਕਿਤੇ ਆਪਣੀ ਨਕਲ ਭਜੇ ਚੱਲ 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 ਬਾਈ ਸਿੱਟਦੀ ਸੀ ਮੀਟ ਤੇ ਉਹ ਬੀਬੋ ਭੂਆ ਆਉਂਦੀ ਯਾਰ ਉਲਸ ਭੀੜ ਤੇ ਉਹ ਬੀਬੋ ਭੂਆ ਆਉਂਦੀ ਯਾਰ ਉਲਸ ਭੀੜ ਤੇ ਜੀ ਸੁਣਦਾ ਨੀ ਬੇ ਤੈਨੂੰ ਕਹਿੰਦੀ ਆ ਬਾਂਦਰਾ ਜਿਹਾ ਉਹਦੇ ਜ਼ਿਆਦਾ ਤਾਂ ਨੀ ਕੁੱਟਿਆ ਤੈਨੂੰ ਵੀਰਾ ਪੁੱਛਦਾ ਰਿਹਾ ਮੈਂ ਵੀ ਦੱਸਿਆ ਨੀ ਵੀ ਕੱਦੂ ਕਾ ਟੋਚਨ ਤੀ ਪੂਛੀ ਇਹਦਾ ਮੈਂ ਤੇਰੇ ਕਰਕੇ ਥਾਪੜੇ ਖਾਲੇ ਨੀ ਤੇਰੇ ਵੀਰੇ ਦਾ ਚੱਕ ਕੇ ਮੈਂ ਪਰਾ ਮਾਰਦਾ ਅੱਛਾ ਚੱਲ ਐ ਤਾਂ ਦੱਸ ਮੈਂ ਤੈਨੂੰ ਪਸੰਦ ਵੀ ਹੈਗੀ ਆ ਤੂੰ ਤਿਆਰ ਆ ਵਿਆਹ ਲਈ ਪੂਚੀ ਮੈਂ ਤਾਂ ਵਿਆਹ ਲਈ ਬਿਲਕੁਲ ਤਿਆਰ ਹਾਂ ਪਰ ਮੇਰੇ ਬੇਬੇ ਬਾਪੂ ਨੂੰ ਤਾਂ ਪੁੱਛਣਾ ਪਊ ਲੈ ਵਿਆਹ ਤੂੰ ਕਰਵਾਉਣਾ ਕਿ ਤੇਰੇ ਬੇਬੇ ਬਾਪੂ ਨੇ ਉਹ ਬਾਈ ਤੁਸੀਂ ਵਿਆਹ ਦੀ ਤਿਆਰੀ ਕਰੋ ਬੇਬੇ ਬਾਪੂ ਨੂੰ ਮੈਂ ਆਪੇ ਮਨਾ ਲਾਂ ਭਾਬੀ ਅਸੀਂ ਲੰਗੋਟੀਏ ਯਾਰ ਹਾਂ ਕਿਉਂ ਟੋਚਣਾ ਠੀਕ ਹੈ ਨਾ ਲੈ ਤੇਰੇ ਨਾਲ ਤਾਂ ਤੇਰਾ ਆੜੀ ਚੰਗਾ ਚੰਦਰਾ ਸੜਿਹਾਨ ਜਿਹਾ ਤੂੰ ਕਿਹੜਾ ਮਾੜੀ ਹੈ ਭਰਜਾਈ ਤੂੰ ਵੀ ਬਾਹਲੀ ਚੰਗੀ ਆ ਅੱਛਾ ਆਥਣੇ ਨੂੰ ਮਿਲਦੇ ਆ ਹੈਂ ਚੰਗਾ ਸਤਿ ਸ਼੍ਰੀ ਅਕਾਲ ਭਰਜਾਈ ਦੇਖ ਕਿਵੇਂ ਲਾਲਾ ਛੱਡਦਾ ਸਾਲਾ ਭਰਜਾਈ ਦਾ ਹੋਇਆ ਬਸ ਇੰਨਾ ਆੜੀ ਵੀ ਨਹੀਂ ਹੈਗਾ ਮੇਰਾ ਇਹ ਤਾਂ ਉਈ ਮਾੜਾ ਮੋਟਾ ਹੀ ਹੈ ਉਈ ਤੂੰ ਮੂੰਹ ਨਾ ਲਾਇਆ ਕਰੇ ਨੂੰ ਲੈ ਮੈਂ ਕਿਥੋਂ ਮੂੰਹ ਲਾਇਆ ਮੇਰੀ ਜਾਨ ਦੀ ਆ ਜੁੱਤੀ ਚੰਦਰਾ ਸੜਿਹਾਨ ਜਿਹਾ ਮੈਂ ਤਾਂ ਮਿੰਟ ਲਾਉਂਦੀ ਆ ਮਾਂ ਭੈਣ ਇੱਕ ਕਰਨ ਲਈ ਹਾਂ ਤੂੰ ਇੱਕ ਤਾਂ ਦੇਖਦਾ ਮੈਨੂੰ ਚੰਦਰਾ ਸੜਿਹਾਨ ਜਿਹਾ ਤੂੰ ਸੋਹਣੀ ਹੋ ਇੰਨੀ ਲੱਗਦੀ ਆ ਬਸ ਕਰ ਝਰੀਟਾਂ ਪਾਉਣੀਆਂ ਨੇ ਮੈਂ ਤਾਂ ਬਾਲ ਜਿਹਾ ਸੈੱਟ ਕਰਦਾ ਸੀ ਉਹ ਭੋਲਿਆ ਹਾਂ ਜਾਇਆ ਬਾਹਰ ਹਾਂ ਹਾਂ ਜਾਇਆ ਆ ਮੈਂ ਤਾਂ ਰੋਜ਼ ਜਾਂਦਾ ਹੁੰਦਾ ਉਹ ਮੈਂ ਜੰਗਲ ਪਾਣੀ ਦੀ ਗੱਲ ਨਹੀਂ ਕਰਦਾ ਮੈਂ ਗੱਲ ਕਰਦਾ ਵੀ ਤੂੰ ਦੁਬਈ ਗਿਆ ਸੀ ਗਿਆ ਸੀ ਫਿਰ
ਮੈਂ ਸੁਣਿਆ ਵੀ ਉੱਥੇ ਤੇਰਾ ਅਖਾੜਾ ਬੁੱਕ ਹੋਇਆ ਸੀ। ਉਹ ਬਚਨਿਆ, ਬੁੱਕ ਕਾਹਨੂੰ ਹੋਇਆ? ਇਹਦਾ ਪੈਸੇ ਦੇ ਕੇ ਬੁੱਕ ਕਰਾਇਆ ਸੀ ਤਾਂ ਜੋ ਉਰੇ ਪ੍ਰੋਗਰਾਮ ਪੈਣ ਲੱਗ ਜਾਣ, ਔਰ ਪੈਸੇ ਵੀ ਗਏ ਅਤੇ ਅਖਾੜੇ ਵੀ ਨਹੀਂ ਮਿਲੇ। ਓਏ ਤੈਨੂੰ ਤਾਂ ਕੋਈ ਇੱਥੇ ਸੁਣ ਕੇ ਖੁਸ਼ ਨਹੀਂ, ਉੱਥੇ ਅੰਗਰੇਜ਼ਾਂ ਦੇ ਪੱਲੇ ਕੀ ਪਏਗਾ? ਉਹ ਤਾਂ ਹੀ ਤਾਂ ਬਾਹਰ ਗਏ ਸੀ, ਉਹਨਾਂ ਨੂੰ ਕਿਹੜਾ ਸਮਝ ਆਉਂਦੀ ਆ, ਜੋ ਮਰਜ਼ੀ ਕਹੀ ਚਲੋ। ਉਹ ਤੇਰੇ ਵਰਗਾ ਸਬਜ਼ੀ ਵੇਚਦਾ ਵੇਚਦਾ ਸਿੰਗਰ ਬਣ ਕੇ ਬਹਿ ਜਾਂਦਾ, ਨਾ ਤੈਨੂੰ ਗਾਉਣਾ ਆਵੇ ਨਾ ਤੈਨੂੰ ਵਜਾਉਣਾ ਆਵੇ, ਉਹ ਖਾਮ ਖਾ ਡੁਗ ਡੁਗੀ ਵਜਾਉਂਦਾ ਫਿਰੀ ਜਾਂਦਾ। ਉਹ ਜਿਹੜੇ ਇੰਨੇ ਗਾਰੇ ਨੇ ਉਹਨੂੰ ਕਿਹੜਾ ਗਾਉਣਾ ਆਉਂਦਾ ਹੈ, ਜੇ ਮੈਂ ਲੱਗਿਆ ਤਾਂ ਕੀ ਆ। ਓਏ ਤੂੰ ਐਂ ਕਰ, ਮੇਰੀ ਗੱਲ ਸੁਣ, ਉਹ ਬੀਬੋ ਭੂਆ ਦਾ ਮੁੰਡਾ ਜਿਹੜਾ ਟੋਚਨ, ਉਹਦਾ ਵਿਆਹ। ਹਾਏ ਓਏ, ਟੋਚਨ ਦਾ ਵਿਆਹ? ਹਾਂ, ਉਹ ਬਾਈ ਬਣ ਕੇ ਤੂੰ ਉੱਥੇ ਖੜਾ ਲਾ। ਉਹ ਬਚਨਿਆ, ਤੂੰ ਨਾ ਮੇਰਾ ਖੜਾ ਬੁੱਕ ਕਰਾ ਦੇ, ਅਦੇ ਤੇਰੇ ਪੈਰ ਫੜ ਲੈਣਾ, ਕਰਾ ਦੇ ਬਾਈ ਬਣ ਕੇ, ਤੇਰੇ ਬੱਚੇ ਜੀਣਗੇ। ਮੈਂ ਕਹਿੰਦਾ ਚਾਹੇ ਪੈਸੇ ਨਾ ਦੇਣ। ਉਹ ਪਰ ਇੱਕ ਗੱਲ ਆ, ਉਹਨਾਂ ਨੇ ਪੈਸੇ ਪੂਸੇ ਨਹੀਂ ਦੇਣੇ। ਉਹ ਨਾ ਦੇਣ ਨਾ ਦੇਣ, ਉੱਪਰ ਤਾਂ ਨੋਟ ਮਾਰਨਗੇ ਮਾੜੇ ਮੋਟੇ। ਹਾਂ, ਉੱਪਰ ਤਾਂ ਮਾਰਨਗੇ, ਪਰ ਉਹ ਵੀ ਉਹਦਾ ਬਾਪ ਬਾਰੂ, ਉਹ ਵੀ ਜੇ ਬਾਰਿਆ ਤਾਂ 150 ਰੁਪਈਆ। ਉੱਤਰੀ ਉਦੋਂ ਵੱਧ ਨਹੀਂ ਬਾਰਦਾ ਉਹ। ਉਹ ਚੱਲ ਕੋਈ ਗੱਲ ਨਹੀਂ, ਆ ਮੇਰੀ ਪੜਾਸ ਜੀ ਨਿਕਲ ਜੂ। ਹਾਂ, ਪੜਾਸਾ ਤੇਰੀ ਨਿਕਲ ਜੂ। ਸਹੀ ਗੱਲ ਆ। ਹਾਂ, ਨਾਲੇ ਤੇਰੇ ਵਰਗੇ ਸਿੰਗਰ ਨੇ ਨਾ ਵਧੀਆ ਵਧੀਆ ਸਿੰਗਰਾਂ ਦਾ ਕੰਮ ਖਰਾਬ ਕਰ ਰੱਖਿਆ। ਉਹ ਕਿਵੇਂ ਹੋਏ? ਉਹ ਨਾ ਤੁਹਾਨੂੰ ਗਾਉਣਾ ਆਵੇ ਨਾ ਤੁਹਾਨੂੰ ਵਜਾਉਣਾ ਆਵੇ, ਉਹ ਜਿੰਨਾ ਟਾਈਮ ਤੁਹਾਡੇ ਕੋਲ ਇੱਕ ਕਿੱਲਾ ਵੇਚਿਆ ਇੱਕ ਗਾਣਾ ਕਢਾਇਆ, 2 ਕਿੱਲੇ ਵੇਚੇ 2 ਗਾਣੇ ਕਢਾਏ, ਉਹ ਜਿੰਨੇ ਕਿੱਲੇ ਉਨੇ ਤੁਹਾਡੇ ਕੋਲ ਗਾਣੇ ਹੁੰਦੇ ਨੇ, ਉਦੋਂ ਬਾਅਦ ਤੁਹਾਡੀ ਠਣ ਠਣ ਗੋਪਾਲ, ਫਿਰ ਤੁਸੀਂ ਨਾ ਧੋਬੀ ਦੇ ਕੁੱਤੇ ਵਾਂਗੂ ਨਾ ਘਰ ਦੇ ਨਾ ਘਾਟ ਦੇ। ਚੱਲ ਛੱਡ, ਤੂੰ ਤਾਂ ਜਿਵੇਂ ਪਰਦੇ ਫੁੱਲਣ ਲੱਗਿਆ। ਗੱਡੀ ਚੱਕਰੇ ਤੇ ਹੋਏ ਨਾ ਬਾਈ? ਮੈਂ ਤਾਂ ਬਾਲ ਸੈੱਟ ਕਰਦਾ ਸੀ। ਉਹ ਮੈਨੂੰ ਵੀ ਇਹੀ ਲੱਗਿਆ। ਉਹ ਬਚਨੇ ਕਿਉਂ ਝੂਠ ਬੋਲਦਾ? ਮੈਨੂੰ ਲੱਗਿਆ ਜਿਵੇਂ ਗੱਡੀ ਨੂੰ ਹੱਥ ਪਾਉਂਦਾ ਹੋਵੇ। ਮੈਂ ਭੋਲਾ ਗੋਭੀ ਵਾਲਾ, ਕਮਾਲ ਦੀ ਗੱਲ ਆ, ਗੱਡੀ ਚੋਰੀ ਕਿੱਥੇ ਕਰ ਲੂ ਮੈਂ? ਤਾਂ ਤੂੰ ਆ ਭੋਲਾ ਗੋਭੀ ਵਾਲਾ। ਮਾਰ ਮਾਰ ਕਰਦਾ ਤੈਨੂੰ ਮੈਂ ਲੋਟ, ਮੈਨੂੰ ਮਾਰ ਮਾਰ, ਹੋਰ ਮਾਰ, ਓ ਨਾ ਮਾਰ, ਹੋਰ ਮਾਰ, ਹੋਰ ਮਾਰ, ਅੱਛਾ ਭਾਈ, ਹੋਰ ਮਾਰ, ਭਾਈ ਸੋਨ ਚੱਲ, ਓ ਜਾ ਮਾਰ, ਚੱਕ ਦਾ ਮੈਂ, ਮਾਰ ਮਾਰ ਕਰਦਾ ਤੂੰ ਮਰ ਉੱਠਾ ਬੜਾ, ਚੱਲ ਪਰ ਹਟ, ਵੱਡਾ ਆ ਗੱਡੀ ਵਾਲਾ, ਐ ਜਾਂ ਗੱਡੀਆਂ ਸਾਡੇ ਪਿੰਡ 20 ਖੜੀਆਂ। ਸਿੱਟ ਦੀ ਸੀ ਮੀਟ ਤੇ ਓ ਬੀਬੋ ਪੂਆ ਹੁੰਦੀ ਯਾਰ ਉਲ ਸਪੀਡ ਤੇ, ਓ ਬੀਬੋ ਪੂਆ ਹੁੰਦੀ ਯਾਰ ਉਲ ਸਪੀਡ ਤੇ। ਉਹ ਕੰਜਰਾ ਕੱਲਾ ਹੀ ਆ ਗਿਆ ਮੂੰਹ ਚੱਕ ਕੇ, ਕੋਈ ਸਿਆਣਾ ਬੰਦਾ ਹੈ ਨਹੀਂ ਸੀ ਘਰੇ ਵਿਆਹ ਦੀ ਗੱਲ ਕਰਨ ਵਾਸਤੇ। ਲੈ ਕਮਾਲ ਕਰੀ ਜਾਂਦਾ ਵੀਰੇ, ਮੈਂ ਕੰਮ ਲਾ, ਨਾਲੇ ਭੂਚੀ ਨਾਲ ਵਿਆਹ ਤਾਂ ਮੇਰੇ ਹੀ ਹੋਣਾ, ਕਿਸੇ ਸਿਆਣੇ ਦਾ ਥੋੜ੍ਹੀ ਹੋਣਾ। ਮੇਰਾ ਮਤਲਬ ਕੋਈ ਲੈਣ ਦੇਣ ਦੀ ਗੱਲ ਕਰ ਲੈਂਦੇ ਆਪਾਂ। ਲੈ ਕਮਾਲ ਕਰੀ ਜਾਂਦਾ, ਲੈਣ ਦੇਣ ਤਾਂ ਆਪਾਂ ਲੈਣੀ ਨਹੀਂ, ਨਾਲੇ ਦਾਜ ਤੋਂ ਤਾਂ ਮੈਨੂੰ ਬਿਲਕੁਲ ਨਫ਼ਰਤ ਹੈ। ਫੂਕੀ ਟੌਰ ਦਾ ਕੀ ਫਾਇਦਾ ਹੈ? 3 ਕੱਪੜਿਆਂ 'ਚ ਤੁਹਾਡੀ ਕੁੜੀ ਨੂੰ ਲੈ ਜੂੰਗਾ, ਨਾਲੇ ਇੰਨੀ ਜ਼ਿੰਮੇਵਾਰੀ ਸਮਝਦਾ ਮੈਂ, ਭੂਚੀ ਨੂੰ ਮੈਂ ਬਿਲਕੁਲ ਤਕਲੀਫ ਨਹੀਂ ਆਉਣ ਦਊਂਗਾ, ਨਾਲੇ ਜਿਹੋ ਜਿਹੀ ਤੇਰੀ ਭੈਣ ਉਹੋ ਜਿਹੀ ਮੇਰੀ ਭੈਣ। ਮੇਰੀ ਕੰਨੀ ਕੀ ਝਾਕਦਾ ਵੀਰੇ, ਤੇਰੇ ਸਾਹਮਣੇ ਬੈਠਾ ਕਰ ਲੈ ਜਿਹੜੀ ਤਸੱਲੀ ਕਰਨੀ ਆਈ। ਵਾਹ ਕੰਜਰਾ, ਆਹ ਗੱਲ ਕਹਿ ਕੇ ਤੂੰ ਮੇਰਾ ਮਨ ਹੀ ਜਿੱਤ ਲਿਆ। ਮੈਂ ਇੱਦਾਂ ਦਾ ਮੁੰਡਾ ਹੀ ਭਾਲਦਾ ਸੀ ਆਪਣੀ ਭੈਣ ਭੂਚੀ ਵਾਸਤੇ, ਜਿਹੜਾ ਮੇਰੀ ਭੈਣ ਨੂੰ ਸਾਰੀ ਉਮਰ ਖੁਸ਼ ਰੱਖ ਸਕੇ। ਜੇ ਅੱਜ ਮੇਰੇ ਮਾਂ ਪਿਓ ਜਿਉਂਦੇ ਹੁੰਦੇ ਨਾ, ਸੌਂ ਲੱਗੇ ਉਹਨਾਂ ਨੇ ਅੱਜ ਬਹੁਤ ਖੁਸ਼ ਹੋਣਾ ਸੀ। ਉਹ ਤੇਰੀ ਤਿਆਰੀ ਹੈ? ਅਸੀਂ ਤਾਂ ਜੀ ਗੜਵੀ ਪਾਣੀ ਦੀ ਬੂਹੇ 'ਤੇ ਧਰ ਕੇ ਆਇਆ ਭੁੱਚੀ ਭਾਬੀ ਤੋਂ ਵਾਰਨ ਵਾਸਤੇ, ਤੁਸੀਂ ਕੁੜੀ ਦਾ ਪੱਲਾ ਫੜਾਓ ਕਰਾਂ। ਕੋਈ ਯਾਰ ਬੇਲੀ ਕੋਈ ਸੱਜਣ ਮਿੱਤਰ ਨਹੀਂ ਬੁਲਾਉਣਾ? ਕਮਾਲ ਕਰੀ ਜਾਂਦਾ ਵੀਰੇ, ਆਹ ਕੁੱਤਿਆਂ ਨੂੰ ਖੀਰ ਖਵਾਈ ਦਾ ਕੀ ਫਾਇਦਾ, ਇਹਨਾਂ ਨੇ ਤਾਂ ਭੌਂਕਣੀ ਆ। ਜਾ ਕੰਜਰਾ, ਤੂੰ ਲੱਗਦਾ ਰਵਾਏਗਾ ਮੈਨੂੰ, ਆਓ ਗਲੇ ਲੱਗੀਏ। ਰੋ ਨਾ ਭੈਣੇ, ਤੂੰ ਕਦੋਂ ਰੋਨੀ ਹੈ, ਚੁੱਪ ਕਰ ਜਾ। ਰੋ ਲੈਣ ਦੇ ਵੀਰੇ, ਅੱਗੇ ਤਾਂ ਇੰਨਾ ਹੀ ਰੋਣਾ। ਚੱਲ ਲੈ ਫੜ ਪੱਲਾ, ਜਾ ਆਪਣੇ ਘਰ ਸੁਖੀ ਸੰਦੀ ਵਸੀ। ਹੁੰਦੀ ਯਾਰ ਉਹ ਲਸਦੀੜ ਦੇ।
ਆਲੂ ਲਓ, ਗੋਭੀ ਲਓ, ਉਹ ਕੋਈ ਖਾਣੇ ਬੁੱਕ ਕਰਾ ਲਓ। ਹਾਏ ਮਰ ਗਏ ਓਏ, ਉਹ ਇੰਨੇ ਲੋਕਾਂ ਦੇ ਵਿਆਹ ਹੁੰਦੇ ਨੇ, ਆ ਕੋਈ ਨਹੀਂ ਬੁੱਕ ਕਰਦਾ ਮੈਨੂੰ ਤਾਂ। ਪਤਾ ਨਹੀਂ ਕੀ ਮਾੜਾ ਕਰਮ ਕਰਕੇ ਜੰਮਿਆ ਸੀ ਮੈਂ ਤਾਂ, ਪਤਾ ਨਹੀਂ ਗਾਉਣਾ ਨਹੀਂ ਆਉਂਦਾ ਮੈਥੋਂ। ਲੰਡੂ ਲੰਡੂ ਕਲਾਕਾਰ ਵੀ ਖਾੜੇ ਲਾਈ ਜਾਂਦੇ ਨੇ, ਇੱਕ ਮੈਂ, ਮੇਰੇ ਕੋਲ ਨਹੀਂ ਕੋਈ ਆਉਂਦਾ। ਬਚਨਾ ਤੂੰ ਕਿਵੇਂ ਭੋਲਿਆ, ਇਕੱਲੇ ਹੀ ਬੈਠਾ ਹੋਲਾ ਜਾਂ ਭੁੱਲ ਜਾਂਦਾ। ਉਹ ਬਸ ਕੀ ਦੱਸਾਂ ਭਰਾਵਾ ਤੈਨੂੰ, ਓਏ ਲਾ ਆਇਆ ਖੜਾ ਬੀਬੋ ਕੇ। ਓਏ ਕਾਹਨੂੰ, ਉਹਦਾ ਮੇਰਾ ਸਾਲਾ ਚੁਣੀ ਚੜਾ ਕੇ ਲਿਆਇਆ। ਇੱਕ ਵਾਰੀ ਟੋਚਨ ਮਿਲ ਜਾਏ ਮੈਨੂੰ, ਮੈਂ ਨਾ ਤੁੰਬੀ ਦੇ ਤਾਰਾਂ ਵਾਂਗੂ ਛਿਲਛਿਲ ਰੱਖ ਦੂੰ। ਕੀ ਦੱਸਾਂ ਬਚਨੇ, ਆ ਜਿਹੜੇ ਮੇਰੇ ਨਾਲ ਸਾਜੀ ਗਏ ਤੇ ਨਾ, ਉਹਨਾਂ ਨੂੰ ਵੀ ਪੈਸੇ ਮੈਂ ਆਪਣੀ ਚੈਨ ਵੇਚ ਕੇ ਦੇ ਨੇ। ਚਲੋ ਉਹਨਾਂ ਦਾ ਤਾਂ ਭਾਈ ਕਰਜ਼ਾ ਉਤਰਿਆ, ਨਾਲੇ ਭੋਲੇ ਕਿਸੇ ਨੇ ਸੱਚੇ ਕਿਹਾ ਕਿ ਬੌਲੀ ਦੇ ਕਰਮਾਂ 'ਚ। ਓਹ ਚੁੱਪ, ਉਹ ਮੇਰਾ ਮਤਲਬ ਵਿਆਹ ਕਿੱਥੇ? ਅੱਛਾ ਅੱਛਾ ਅੱਛਾ, ਉਹ ਤੇਰੇ ਵਰਗੇ ਗੋਭੀ ਵੇਚਣ ਵਾਲਿਆਂ ਨੂੰ ਖਾੜਿਆਂ ਦੀ ਬੁਕਿੰਗ ਕਿੱਥੇ ਹੈ? ਇਹ ਵੀ ਗੱਲ ਤੇਰੀ ਠੀਕ ਆ, ਤਾਂ ਹੀ ਕਹਿਣਾ ਹੁੰਦਾ ਵੀ ਪਹਿਲਾਂ ਕੁਛ ਗਾਉਣਾ ਵਜਾਉਣਾ ਸਿੱਖ ਲਓ। ਓਏ ਜਿਹੜਾ ਕੰਮ ਆਪਾਂ ਨੂੰ ਆਉਂਦੇ ਨੇ ਉਹ ਕਰਨਾ ਹੀ ਨਹੀਂ ਚਾਹੀਦਾ। ਮੇਰਾ ਮਤਲਬ ਕਿ ਵੀ ਅੱਡੀਆਂ ਚੱਕ ਕੇ ਫਾਹਾ ਨਹੀਂ ਰਹੀਦਾ ਹੁੰਦਾ। ਸਹੀ ਕਹਿੰਦਾ ਬਚਨਿਆ। ਯਾਰ ਇੱਕ ਵਾਰੀ ਤਾਂ ਪੰਗਾ ਲੈਣਾ ਹੀ ਲੈਣਾ, ਇੱਕ ਵਾਰੀ ਤਾਂ ਹਿੱਟ ਹੋਣਾ ਹੀ ਹੋਣਾ, ਚਾਹੇ ਕੁੱਲੀ 'ਚ ਭਾਵੇਂ ਕੱਖ ਨਾ ਰਹੇ। ਇੱਕ ਵਾਰੀ ਨਾ ਸਮਾਨ ਵਾਲੇ ਚੌਂਕ 'ਚ ਬੋਰਡ ਲਾਉਣਾ ਹੀ ਲਾਉਣਾ, ਭੋਲਾ ਗੋਭੀ ਵਾਲਾ, ਬੀਬਾ ਅਮਰਜੋਤ, ਉਸ ਤੋਂ ਬਾਅਦ ਚਾਹੇ ਦੂਏ ਦਿਨ ਰੰਡੀ ਹੋ ਜੇ। ਉਹ ਭੋਲੇ ਤੂੰ ਹਿੱਟ ਹੋਵੇਂ ਜਾਂ ਨਾ ਹੋਵੇਂ, ਪਰ ਤੂੰ ਜ਼ਮੀਨ ਸਾਰੀ ਵੇਚ ਕੇ ਛੱਡੇਗਾ, ਇੰਨਾ ਕੁ ਮੈਨੂੰ ਜ਼ਰੂਰ ਪਤਾ। ਹੁਣ ਕੀ ਪੱਲੇ ਰਹਿ ਗਿਆ, ਜ਼ਮੀਨ ਤਾਂ ਪਹਿਲਾਂ ਵੀ ਨਹੀਂ ਸੀ ਮੇਰੇ ਕੋਲੇ, ਗੋਭੀ ਵੇਚ ਕੇ ਤਾਂ ਮੈਂ ਕੰਮ ਚਲਾਇਆ ਸੀ, ਇੰਨੀ ਕੁ ਤੀ, ਉਸ 'ਚ ਮੈਂ ਗੋਭੀ ਬੀਜ ਲੈਂਦਾ ਤਾਂ ਉਸ 'ਚ ਟਮਾਟਰ ਬੀਜ ਲੈਂਦਾ। ਉਹ ਚੱਲ ਫਿਰ ਤੂੰ ਗੋਭੀ ਵੇਚ, ਵੇਚੀ ਚੱਲ, ਮੈਂ ਚੱਲਿਆ। ਓਏ ਦੱਸ ਦੇ ਹੁਣ ਕੋਈ ਖੜਾ ਖੁੜਾ। ਉਹ ਬਚਨਿਆ, ਚਾਵਲ ਸਾਰੇ ਪਿੰਡ ਦੀ ਜੂਠ, ਇਹੀ ਨਹੀਂ ਮੇਰਾ ਕੰਮ ਹੋਣ ਦਿੰਦਾ। ਉਹ ਮੈਨੂੰ ਕਿਹਾ ਕੁਛ? ਉਹ ਨਹੀਂ ਨਹੀਂ, ਮੈਂ ਤਾਂ ਐਂ ਕਹਿੰਦਾ ਸੀ ਹੋਵੇ ਕੋਈ ਪ੍ਰੋਗਰਾਮ ਤਾਂ ਦੱਸੋ। ਠੀਕ ਆ ਦੱਸ ਦੂੰਗਾ, ਕੋਈ ਲਿਆ ਜੀ ਹੁੰਦਾ ਵੱਡਾ ਕਲਾਕਾਰ। ਹਾਂ ਉਹ ਬੋਲਿਆ, ਅੱਜ ਗੁਰਦਿਆਲ ਕੇ ਮੁੰਡੇ ਨਾ ਟਰਾਲੀ 'ਚ ਮੇਜ਼ ਕੁਰਸੀਆਂ 'ਤੇ ਟੈਂਟ ਦਾ ਸਮਾਨ ਲਈ ਜਾਂਦੇ ਸੀ, ਸ਼ਾਇਦ ਉਹਨਾਂ ਦੇ ਮੁੰਡੇ ਦਾ ਵਿਆਹ ਹੋਵੇ। ਚੱਲ ਜਾ ਕੇ ਪਤਾ ਕਰਦੇ ਹਾਂ, ਖਬਰਾਂ ਕੁਛ ਬਣੀ ਜਾਵੇ। ਦੇਖੀ ਜੀ ਕਿੰਨੇ ਕੁ ਦੂਰ ਆ ਤੁਹਾਡਾ ਪਿੰਡ। ਉਹ ਪੁੱਛੀ, ਜੇ ਤੂੰ ਥੱਕ ਗਈ ਤਾਂ ਮੈਂ ਤੈਨੂੰ ਕੰਧੇੜੇ ਚੱਕ ਲਾਂ। ਨਾ ਜੀ, ਮੈਨੂੰ ਤਾਂ ਚੰਗ ਲੱਗੀ ਜਾਂਦੀ ਆ। ਨਾਲੇ ਗੱਲ ਦੱਸ, ਤੂੰ ਕਹਿੰਦਾ ਸੀ ਵੀ ਤੂੰ ਮੈਨੂੰ ਹਨੀਮੂਨ 'ਤੇ ਲੈ ਕੇ ਜਾਊਗਾ, ਐ ਤਾਂ ਦੱਸ ਉਹ ਹੁੰਦਾ ਕੀ? ਮੈਨੂੰ ਤਾਂ ਡਰ ਲੱਗੀ ਜਾਂਦਾ। ਪੁੱਛੀ, ਆਏ ਨੀ ਦੱਸਿਆ ਜਾਂਦਾ, ਉਹ ਤਾਂ ਕੱਲ ਨੂੰ ਆਪਾਂ ਚੱਲਾਂਗੇ, ਤੈਨੂੰ ਆਪੇ ਪਤਾ ਲੱਗ ਜੂ। ਹੈ ਨਾਲੇ ਛਿੱਤ ਛੇਤੀ ਪੈਰ ਪੱਟ ਲਾ, ਬੇਬੇ ਪਾਣੀ ਲਈ ਖੜੀ ਹੋਊ, ਕਿਤੇ ਊਈ ਨਾ ਅੱਕੜ ਜੇ, ਨਾਲੇ ਆ ਪਿੰਡ ਨੇੜੇ ਆ ਗਿਆ, ਘੁੰਡ ਕੱਢ ਲਾ, ਊਈ ਨਾ ਕਿਤੇ ਮੇਰਾ ਸਾਲਾ ਕੋਈ ਨਜ਼ਰ ਲਾ ਦੇ। ਮੈਂ ਵਾਲੀ ਜੋੜੀ ਲੱਗੀ ਜਾਂਦੀ ਆ ਤਾਂ ਕਰਕੇ। ਹਾਂ ਹਾਂ ਪੁੱਛੀ, ਹਾਂ ਫੜ ਲਾ, ਹਾਂ ਆ ਗਿਆ ਘਰ। ਹਾਂ ਹਾਂ ਚੱਲ ਠੀਕ ਆ। ਓਏ ਟੈਂਟ ਤਾਂ ਸਾਰਾ ਲੱਗ ਗਿਆ ਨਾ? ਹਾਂ ਜੀ ਹਾਂ। ਤੇ ਵੇਟਰ? ਹਾਂ ਜੀ ਕਰਤਾ ਇੰਤਜ਼ਾਮ ਮੈਂ, ਕੋਈ ਕਮੀ ਨਾ ਰਹਿ ਜੇ। ਨਹੀਂ ਰਹਿੰਦੀ ਜੀ। ਕੀ ਹਾਲ ਆ ਬਿੱਟੂ? ਠੀਕ ਆ ਵੀਰੇ। ਉਹ ਮੈਂ ਉਹ ਭੋਲਾ ਗੋਭੀ ਵਾਲਾ ਹੈ, ਜਾਣਦਾ ਨਾ ਮੈਨੂੰ? ਹਾਂ ਹਾਂ। ਅਤੇ ਮੈਂ ਕਹਿੰਦਾ ਸੀ ਆਪਣੇ ਖਾੜਾ ਖੁੜਾ ਬੁੱਕ ਕਰਾ ਲੈਂਦੇ, ਟੈਂਟ ਲੱਗਿਆ ਨਾ ਆਪਣੇ ਖਾੜਾ। ਹਾਂ ਹਾਂ ਮੇਰਾ ਖਾੜਾ। ਸਾਲਿਆ ਸਾਡੇ ਤਾਂ ਬਾਬੇ ਦਾ ਭੋਗ ਆ ਓਏ, ਭੋਗ ਆ ਓਏ। ਹੋਰ ਫਿਰ ਐਂ ਕਰੋ ਵੀਰੇ, ਕੀਰਤਨ ਹੀ ਕਰਾ ਲਓ। ਤੂੰ ਸਾਲਿਆ ਐ ਨਹੀਂ ਜਾਂਦਾ, ਤੇਰੇ ਵੇ ਗੱਲ ਸੁਣ, ਗੱਲ ਗੱਲ ਤਾਂ ਸੁਣੋ। ਗਰੀਬ ਆ ਵਿਚਾਰਾ, ਕੜਾਹ ਬਣਾਉਣ ਦੀ ਰੱਖ ਲਿਆ। ਉਹ ਚਲੇ ਕੇ ਸਬਜ਼ੀ ਸਬਜ਼ੀ ਸਬਜ਼ੀ, ਮੈਂ ਗੋਭੀ ਟਮਾਟਰ ਕੁਝ ਵੀ ਚਾਹੀਦਾ ਸਾਰਾ ਕੁਝ ਭੇਜ ਦੂੰ। ਸਬਜ਼ੀ ਮੰਗਾਈ ਤੀ ਆਪਾਂ ਨੇ ਕਿ ਨਹੀਂ? ਨਾ ਨਾ ਲੋੜ ਨਹੀਂ, ਉਹ ਤਾਂ ਮੰਗਾ ਲਈ। ਤੁਸੀਂ ਐਂ ਕਰੋ, ਚੱਲ ਠੀਕ ਆ, ਇੱਕ ਥੈਲਾ ਗੋਭੀ ਦਾ ਸਿੱਟ ਜੋ। ਬੰਦਾ ਬਹੁਤ ਵਧੀਆ ਬੋਲਦਾ। ਪੈਸੇ ਪੈਸੇ ਤਾਂ ਮਿਲ ਜਾਣਗੇ ਨਾ? ਹਾਂ ਹਾਂ ਦਊਂਗਾ ਪੈਸੇ। ਚੱਲ ਠੀਕ ਆ, ਦਵਾ ਦੂੰ ਤੈਨੂੰ ਰੋਕੜੇ, ਮਸਾਂ ਮਸਾਂ ਪ੍ਰੋਗਰਾਮ ਮਿਲਿਆ। ਚੱਲ ਭਾਈ ਜੀ ਨੂੰ ਕਹਿ ਕੇ ਆਈਏ ਆਪਾਂ। ਚਲੋ ਆ ਜਾਓ, ਚੱਲ ਆ ਛੇਤੀ ਮਾੜਾ ਜਾ। ਓ ਬੀਬੋ ਭੂਆ ਹੁੰਦੀ ਯਾਰ ਫੁੱਲ ਸਪੀਡ ਤੇ, ਜਬ ਹਮ ਜਵਾਂ ਹੋਗੇ ਜਾਣੇ ਕਹਾਂ ਹੋਗੇ, ਜਾਣੇ ਕਹਾਂ ਹੋਗੇ
जाने कहाँ होंगे। बे फिटे मुँह तेरे, बे कंजरा अज तो ना पींदा, सुख नाल अपने टोरचां दा ब्याह हैगा। ओ बीबो उच्ची बोल, उच्ची गुस्से च पीती है फल गुस्से च, साला कल्ला ही बरात चढ़ गया लेके नहीं गया मैनू, आउंदा साले नू वेखी किवें करदा ओहदे नाल कुत्ते खाणी। बे बह जा खौंसड़ियां खाली नमी बहू दे सामने, ना करतूतां तू आपदिया नहीं जानदा। ओ तू मैथों गुत जी ना बटाली, एवी भौंकी जांदी आ साली गंदे खानदान दी। जदों तेनू मैं दी नहीं आ उदों ही मेरे खानदान नू फड़ लैना तू, है भैण दिया खासवा हर जा, मैं तेने तेनू दखू देना, बैजे तेरा बेड़ा मलंगदा। उरिया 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 आजा आजा, होनी मार दी, इत्थे बह जा राम नाल बंदा बन के, जे हुण बोल कढ़िया ना खुरचण मारू डूहे च। ले आओ आ गया टोचन आपदी बहू नू लैके, आजा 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 पुत मेरे, आजा मेरे शेरा, बे तू सीधा चल किते खौसड़े ना खाली, बे खड़ जो खड़ जो खड़ जो, बे पानी तो बार लैन दियो। किवें खेखण करदी आ बारला बारला पानी। ले पुत इहनू पैर मार के लंघ जा, खड़ जा खड़ जा, तेनू नी कहिंदी ओहनू कहिंदी आ। बे की करी जाने ओ मू, बुढ़ी आपे ठालू, आ जा जा। हेलो की हो गया जी, हेलो मारते सी तेरे मुंडे दे घर वाली दे, कहदा है ਤੁਸੀਂ ਉੱਠੋ, ਹੌਸਲਾ ਕਰਕੇ ਮੈਂ ਤੈਨੂੰ ਇੱਕ ਪੈਗ ਬਣਾ ਕੇ ਦਊਂ, ਆਜੋ ਆਜੋ। ਹੈ ਪੈਗ, ਆਜਾ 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 ਮੇਰੇ ਰਾਂਝਿਆ, ਤੂੰ ਬਹੁਤ ਘੈਂਟ ਹੈ ਬੀਬੋ, ਮੈਨੂੰ ਪਤਾ ਸਾਰੀ ਦਿਹਾੜੀ ਦਾਰੂ ਪੀ ਜਾਏਗਾ ਕੁਛ ਹੋਰ ਵੀ ਕਰੇਗਾ, ਬਸ ਮੈਂ ਤੇਰੇ ਨਾਲ ਉਹੀ ਲੜਦਾ ਰਹਿਣਾ। ਬੇ ਟੋਚੇ ਨੇ ਬਾਪੂ ਕਿੱਥੇ ਮਰ ਗਿਆ ਤੀਗਾ, ਸਾਰਾ ਪਿੰਡ ਭਾਲ ਆਈਆਂ, ਹੈ ਨਾ ਕਰੇ ਆਟਾ ਨਾ ਦਾਲ ਆ ਨਾ ਸਿਲੰਡਰ ਆ, ਨਾ ਨਵੀਂ ਬਹੂ ਕੀ ਆਖੂਗੀ ਆਪਾਂ ਨੂੰ। ਗੁੱਸੇ ਕਾਹਤੋਂ ਹੁੰਦੀ ਆ ਬੀਬੋ, ਚੱਲ ਆਪਾਂ ਚੱਲਦੇ ਸ਼ਹਿਰ, ਚੱਕ ਲਿਆਉਣਾ ਸਾਰਾ ਰਾਸ਼ਨ, ਗੱਲ ਕਾਹਦੀ ਕਰਦੀ ਆ ਚੱਲ। ਹੈ ਮੇਰਾ ਬਟੂਆ ਕਿੱਥੇ ਰਹਿ ਗਿਆ, ਬਟੂਆ ਨਾ ਬਟੂਆ ਹੁਣ ਕਿੱਥੇ ਸਿੱਟਿਆ ਆ। ਉਹ ਮੈਨੂੰ ਲੱਗਦਾ ਬਟੂਆ ਮੇਰੀ ਜੇਬ 'ਚ ਸੀ, ਲੱਗਦਾ ਟੋਚਣ ਦੇ ਕੋਲੇ ਰਹਿ ਗਿਆ, ਟੋਚਣ ਵਾਲੇ ਕਮਰੇ 'ਚ। ਨਾ ਕਿਹੜੀ ਮਾਂ ਕੋਲੇ ਸਿੱਟ ਕੇ ਆਇਆ ਬਟੂਆ, ਮੇਰਾ ਤਾਂ ਕੀ ਆ, ਦੋ ਪ੍ਰਸ਼ਾਦੇ ਮੈਂ ਤਾਂ ਗੁਰਦੁਆਰੇ ਛਕੇ ਆ, ਤੂੰ ਮਰੇਗਾ ਭੁੱਖਾ। ਖਾਣ ਗਈ ਤਾਂ ਦੋ ਫੁਲਕੇ ਮੇਰੇ ਵਾਸਤੇ ਵੀ ਲਿਆਈ, ਚੰਗਾ। ਓ ਬੀਬੋ ਭੂਆ ਆਉਂਦੀ ਯਾਰ ਫੁੱਲ ਸਪੀਡ ਤੇ, ਓ ਬੀਬੋ ਭੂਆ ਆਉਂਦੀ ਯਾਰ ਫੁੱਲ ਸਪੀਡ ਤੇ। ਉੱਚੀ ਤੂੰ ਮੈਨੂੰ ਐਂ ਦੱਸ ਵੀ ਤੈਨੂੰ ਮੇਰਾ ਘਰ ਕਿਵੇਂ ਲੱਗਿਆ? ਠੀਕ ਹੈ। ਫਿਰ ਪੂਚੀ ਮੈਨੂੰ ਐਂ ਦੱਸ ਵੀ ਮੇਰਾ ਬਾਪੂ ਚੰਦਰਾ ਸੜੇ ਹਾਂ ਜਿਆ ਪੂਚੀ ਗੱਲ ਤਾਂ ਸੁਣ, ਉਹਨਾਂ ਤਾਂ ਹੋ ਜਾ ਦੇਖੀ ਹੱਥ ਨਾ ਲਾ ਦੀ, ਮੈਂ ਹੁਣੇ ਆਪਣੇ ਵੀਰੇ ਨੂੰ ਫੋਨ ਕਰ ਦਾਂਗੀ। ਪੂਚੀ ਪੂਚੀ ਗੱਲ ਤਾਂ ਸੁਣ ਲੈ, ਫਿਰ ਵਿਆਹ ਮੈਂ ਤੇਰੇ ਨਾਲ ਕਾਸ ਵਾਸਤੇ ਕਰਾਇਆ। ਚੰਦਰਿਆ ਬਾਂਦਰ ਜਿਹਾ ਤੈਨੂੰ ਆ ਤਾਂ ਦੱਸਿਆ ਨੀ ਹਨੀਮੂਨ ਕੀ ਹੁੰਦਾ। ਮੇਰੀ ਪੂਚੀ ਇਸੇ ਨੂੰ ਹਨੀਮੂਨ ਕਹਿੰਦੇ ਨੇ। ਅੱਛਾ ਹਾਏ ਮੈਂ ਕਿੰਨੀ ਸਮਝਦਾਰ ਆ ਨਾ, ਮੈਨੂੰ ਤਾਂ ਪਹਿਲਾਂ ਤੋਂ ਹੀ ਪਤਾ ਸੀ ਵੀ ਹਨੀਮੂਨ ਕੀ ਹੁੰਦਾ, ਲੋਕ ਮੈਨੂੰ ਸਧਾਰਨ ਸਧਾਰਨ ਕਹੀ ਜਾਂਦੇ ਸੀ ਚੰਦਰੇ ਸੜੇ ਹਾਂ ਜੇ।
अच्छा ए होंदा हनीमून। हाँ पूछी चलो। हाँ पूछो। हाँ कुछ कुछ ना कर। देखी अड़िया ऐ क्यों कर दंगा अड़िया, मैनू भी ले चल आपदे नाल जिथे ओ नहीं गया अपना टोचन ओह की कहंदे ने जाय खाने नू हनीमून मनाउन, मैनू भी ले चल। चुप करके बैर मैं कट खाएंगी। हनीमून दा पता किनू कहंदे? अंग्रेज मनाउंदे बड़े बड़े। तेनू की पता? अनपढ़ गवार किसे थां दी है बे। कंजरा लेके जावेगा फिर ही पता लगू। लेके तो जाता नहीं, मैं केड़ा अंग्रेजों तो घटांगी, बथेरिया देखने मैं अंग्रेजी फिल्मा। हाँ मेथों खौसले ना खाली साली बनी अंग्रेजी फिल्मा दी। जा रोटी लिया दे मैनू, मैं रोटी खानी है। नहीं जाता तो ना जा, मैं तो सिंबिया ने भीरे नाल हनीमून मनायाऊंगी जाके, फिर चाकेगा आला दुआला। जा जा बड़ी घोड़ी, तेन कड़ा ले आंदा कोई, जा भाजा इतने जाना जा। वे रुड़ जाने हा, मैं तो हासे पाउंदी थी, मैं लेके आने रोटी, वे बैठा रहे जूड़ बनी दिया। बड़ी अंग्रेजन बड़ी हीरोइन आ गई, गल नहीं बात नहीं, शकल नहीं देखती आपकी, पांदिया कटरीना कैफ। ਨੂ ਚੜਦੀ ਠਾਰੀ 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 ਉਹਦੀ ਹੀਟ ਤੇ ਉਹ ਬਿੱਬੋ ਭੂਆ ਆਉਂਦੀ ਯਾਰ ਗੁੱਲ ਸਪੀਡ ਤੇ ਉਹ ਬਿੱਬੋ ਭੂਆ ਆਉਂਦੀ ਯਾਰ ਫੁੱਲ ਸਪੀਡ ਤੇ ਉਹ ਖੋਰ ਪੁਰਾਣਿਆ ਮਾਡਲ ਰੰਗਦੀ ਗੋਰੀ ਏ ਉਹਦੀ ਤੋਰ ਤੋਂ ਲੱਗਦਾ ਚਾਬੀ ਦੇ ਕੇ ਤੋਰੀ ਏ ਉਹਦੀ ਅੱਖ ਹਮੇਸ਼ਾ ਰਹਿੰਦੀ ਦੂਜੇ ਦੀ ਚੀਜ਼ ਤੇ ਉਹ ਬੀਬੋ ਭੂਆ ਆਉਂਦੀ ਯਾਰ ਫੁੱਲ ਸਪੀਡ ਤੇ ਉਹ ਬੀਬੋ ਭੂਆ ਆਉਂਦੀ ਯਾਰ ਫੁੱਲ ਸਪੀਡ ਤੇ ਉਹ ਵੀ ਅੱਛੀ ਯਾਰ ਲਾ ਕੇ ਰੰਗ ਬਦਲ ਗਈ ਓਹੇ ਮਰ ਜਾਣੀ ਆਉਂਦੀ ਆਉਂਦੀ ਲੋਟਣੀ ਖਾ ਗਈ ਓਹੇ ਮਸਾਂ ਹਟਾਈ ਲਾਲਾ ਸਿੱਟਦੀ ਸੀ ਮੀਟ ਤੇ ਉਹ ਬੀਬੋ ਭੂਆ ਆਉਂਦੀ ਸਪੀਡ ਤੇ ਉਹ ਬੀਬੋ ਭੂਆ ਹੁੰਦੀ ਯਾਰ ਫੁੱਲ ਸਪੀਡ ਤੇ ਜਦ ਸਾਈਕਲ ਉੱਤੇ ਛਾਲ ਮਾਰ ਕੇ ਚੜਦੀ ਆ ਉਹ ਤਾਂ ਸ੍ਰੀ ਦੇਵੀ ਦੇ ਵਾਂਗੂ ਨਖਰੇ ਕਰਦੀ ਆ ਹਰਜੀਤ ਜੱਸਲ ਖੁਸ਼ ਹੁੰਦਾ ਉਹਦੀ ਤੂੜਕ ਸੀਟ ਤੇ ਉਹ ਬੀਬੋ ਭੂਆ ਹੁੰਦੀ ਯਾਰ ਫੁੱਲ ਸਪੀਡ ਤੇ ਉਹ ਬੀਬੋ ਭੂਆ ਹੁੰਦੀ ਯਾਰ ਫੁੱਲ ਸਪੀਡ ਤੇ ਯਾਰ ਫੁੱਲ ਸਪੀਡ ਤੇ ਇਹ